अध्यापक वर्ग साढ़े समाज के लिए हमेशा प्रेरणा स्रोत रहा है। 5 सितंबर का दिन साढ़े देश में अध्यापक दिवस के तौर पर मनाया जाता है। असी देखते हाँ कि साढ़े समाज अंदर वधिया काम करने वाले अध्यापकों जिथे सरकार मान सम्मान देंदियां हन उत्थे लोकां अते बच्चों की निगाह विच भी अध्यापक आदर्श अध्यापक के रूप में सामने आते हैं। असी पिछले कुछ समय तो देख रहे हाँ कि बहुत सारे अध्यापकों जिहड़ियां बदलियां ने वो दूर होंदियां ने। अध्यापकों के भी दिली इच्छा होंदी है कि उन्होंने घर के नेड़े अपने स्टेशन अलॉट होवे जिथे वो अपना आउण जाण दे विच कोई दिक्कत ना होवे, वधिया तरीके नाल रह सकन अते अपनी ड्यूटी भी चंगे तरीके नाल निभा सकन। पर असी अज तुहानू एक अजिहे अध्यापक नाल मिलावांगे अते उन्हां नाल असी गल्लबात भी करांगे। एक वो अध्यापक ने जिन्हां नूं अपने घर तो महज 100 मीटर दूरी ते नहीं सी पैंदा स्टेशन अलॉट होया सी, पर उन्होंने उस स्टेशन नूं ज्वाइन करन दी जगह अपने घर तो 25-30 किलोमीटर दूर पैंदे एक स्टेशन नूं चुनिया जिथे उन्होंने अपनी उम्र दा जां अपनी सर्विस पहला लगाई हुई सी। पर उन्हां दा इस स्कूल नाल मोह इन्ना सी, बच्चे नाल इन्ना मोह सी कि उन्होंने उत्थे ज्वाइन करन दी जगह उस स्कूल दे विच ही प्रेफरेंस दित्ती, उस स्कूल दे विच ही आए। उस अध्यापक दे वल्लों स्कूल दी दिख नूं बहुत सवारिया गया है, बहुत वधिया स्कूल दे अंदर एक गार्डन बनाया गया है बच्चों के लिए। तकरीबन बच्चों हरेक काम चो एप्रीशिएट किया जाता है। इस दे नाल नाल असी खास करके भी दसना चाहांगे कि जो वो जो अध्यापक हैं वो सरकारी स्मार्ट प्रायमरी स्कूल पिंड टिप्पावाली विच एज अध्यापक काम कर रहे हैं। जिहड़ा इह स्कूल आ पिंड तो 1/2 किलोमीटर दूर पैंदा है, बच्चों नूं जिहड़ा एक सड़क पार करके जिहड़ी मलोट फाजिलका रोड आ उस पार करके बच्चों नूं स्कूल आना पैंदा। इस इन्हां अध्यापक वल्लों अक्सर जदों छुट्टी हुंदी आ ते बाहर सड़क उपर खलो के बच्चों नूं बकायदा ध्यान दे नाल सड़क पार कराई जांदी है कि तां जो कोई हादसा भी ना वापर सके बच्चों नाल। बच्चों नूं अपने बच्चों वांगू रख रहे ने। असीं मिला रहे हाँ तुहानूं उस अध्यापक दे नाल। साढ़े नाल मौजूद ने अध्यापक महेंद्र कुमार जी। महेंद्र कुमार जी, अजीत वैब टीवी ते तुहाडा बहुत बहुत स्वागत है। धन्यवाद जी। मैं महेंद्र कुमार इस टाइम सरकारी प्रायमरी स्कूल टिप्पावाली विखे बतौर ETD अध्यापक भूमिका निभा रहा हाँ। तो मैं इत्थे 2010 तो आया सी। तो मैं जो आया सी ना ये स्कूल जिहड़ा हैगा सी कीड़ियां दा भवन मन्निया जांदा सी। हर थां ते कीड़े कीड़े हुंदे सन, बिल्डिंग बहुत पुरानी सी। तो जो बारिश आ जाती कीड़े इन्ने को आ जाते सन कि साढ़े पैरों नूं छड्डण वास्ते सानू कई बार लत्तां भी इन्हां कुर्सी के उत्ते रख के बैठना पैंदा सी। समां बीतदा गया, सरकारां दा सहयोग मिलता गया। साल 2014-15 विच सानू ग्रांट प्राप्त हुई ते असी आदि मेहनत नाल सूझबूझ नाल जिन्ना भी हो सकिया वध तों वध टाइम दे के इस स्कूल की डबल स्टोरी जो बिल्डिंग जिहड़ी उह सारी कीती। ते नाल ही जिथे असीं खड़े हाँ ग्राउंड है जिहड़ा ए इत्थे कलर हुंदा सी ते जिथे पैर रखदे सी ना ते तूर इस तरह उड़दी सी जिवें आपां राजस्थान च हुई। पर कोशिश सी इस स्कूल नूं हरा भरा बनाना है। सहयोग लिया नरेगा दा, उन्होंने भी अपना वध चढ़ के सहयोग दिता ते इस स्कूल नूं जिथे इन्ना सोरा सी अज उत्थे घाह है, बूटे लगे हुए हैं ते नाल दे नाल हरियाली हरियाली है। ये हरियाली जो है इन्दे विच साडी रूह वसदी है, खास करके मेरी कि मैनूं बहुत लगाव है इन्हां बूटियां नाल, इन्हां स्कूल नाल बूटियां नाल। ते हर चीज़ जिहड़ी है ना वो ऐ लगदा जी मैं अपने हत्थे लाइए ते ये मुरझा ना जाए। कृपा रही है मालक की, जिहड़ा उत्थे बूटा लाया है वो सदा बार रहा है, चलिया है। बस यही है जिहड़ा स्कूल च। सर असी जो सानू पता लगा कि तुहाडी जिहड़ा बदली बिल्कुल घर के नेड़े हो गई सी, तुसी फाजिलका शहर तो रहने वाले हो, तुहाडे घर तो महज जिहड़ा स्टेशन अलॉट होया सी वो 100 मीटर भी नहीं सी बनता, पर तुसी उस स्टेशन नूं ज्वाइन नहीं किया। ये सारा की गल सी, भी की कारण सी, सारा प्रकरण
ਸਾਡੇ ਦਰਸ਼ਕਾਂ ਨੂੰ ਵੀ ਦੱਸੋ ਕਿਉਂਕਿ ਔਰ ਉਹ ਦੂਸਰੇ ਅਧਿਆਪਕ ਵਰਗ ਨੂੰ ਵੀ ਮੈਂ ਸਮਝਦਾ ਵੀ ਇਹ ਬੜੀ ਵੱਡੀ ਇੱਕ ਅਧਿਆਪਕ ਵਰਗ ਦੇ ਲਈ ਗੱਲ ਹੈ ਅਤੇ ਉਹਨੂੰ ਸਾਰਾ ਇਸ ਬਾਰੇ ਦੱਸਿਆ ਜਾਵੇ ਵੀ ਉਹ ਕਿਵੇਂ ਤੁਸੀਂ ਬਦਲੀ ਆਪ ਕਰਵਾਈ ਸੀ ਜਾਂ ਕੀ ਕਾਰਨ ਸੀ ਉਹ ਸਾਰਾ ਖੁੱਲ੍ਹ ਕੇ ਦੱਸੋ। ਦੇਖੋ ਜੀ, ਬਦਲੀਆਂ ਦਾ ਦੌਰ ਚੱਲ ਰਿਹਾ ਸੀ, ਪਹਿਲੇ ਫੇਜ਼ ਦੀ ਬਦਲੀ ਹੋ ਗਈ ਸੀ, ਅਸੀਂ ਬਦਲੀ ਨਹੀਂ ਭਰੀ। ਮੇਰੇ ਘਰ ਦੇ ਜਿਹੜੇ ਨੇ ਮਿਸੀ ਨੇ ਉਹ ਕੁਰਕਾ ਸਕੂਲ ਵਿੱਚ ਬਤੌਰ ਅਧਿਆਪਕਾ ਕੰਮ ਕਰ ਰਹੇ ਸੀ ਅਤੇ ਉਹਨਾਂ ਦੀ ਪਿਛਲੇ ਸਾਲ ਸੀਟ ਸਰਪਲਸ ਹੋ ਗਈ ਸੀ। ਸਰਪਲਸ ਹੋਣ ਕਰਕੇ ਉਹਨਾਂ ਨੇ ਫਿਰ ਬਦਲੀ ਭਰਨੀ ਮਜਬੂਰੀ ਬਣ ਗਈ ਸੀ, ਉਹ ਵੀ ਨਹੀਂ ਭਰਨਾ ਚਾਹੁੰਦੇ ਸਨ, ਸਕੂਲ ਨਾਲ ਉਹਨਾਂ ਦਾ ਬਹੁਤ ਲਗਾਵ ਹੈ। ਚਲੋ ਬਦਲੀ ਉਹਨਾਂ ਨੇ ਭਰਤੀ, ਬਦਲੀ ਉਹਨਾਂ ਦੀ ਹੋ ਗਈ ਬੈਗ ਬੋਦਲਾ, ਅਤੇ ਜਿੱਥੇ ਮੇਰਾ ਬੇਟਾ ਹੈ ਉਹ ਖੇਡਣ ਜਾਂਦਾ ਉੱਥੇ ਕਲੱਬ 'ਚ, ਸੁਬਾਹ ਸ਼ਾਮ ਨੂੰ ਲੈ ਕੇ ਆਉਣਾ ਛੱਡ ਕੇ ਆਉਣਾ, ਇਹ ਸਮੱਸਿਆ ਹੈਗਾ ਸੀ। ਸੋਚਿਆ ਕਿ ਮੈਂ ਵੀ ਬਦਲੀ ਕਰਵਾ ਲਾਂ। ਉਸ ਤਹਿਤ ਮੈਂ ਤੀਜੇ ਫੇਸ 'ਚ ਬਦਲੀ ਕਰਾਈ ਅਤੇ ਮੇਰੀ ਬਦਲੀ ਸਰਕਾਰੀ ਪ੍ਰਾਇਮਰੀ ਸਕੂਲ ਨੰਬਰ 3 ਬਲਾਕ ਫਾਈਲ ਕਦੋਂ ਵਿਖੇ ਹੋ ਗਈ। ਬਦਲੀ ਹੋਣ ਤੋਂ ਮੈਨੂੰ ਨਹੀਂ ਪਤਾ ਸੀ ਬਦਲੀ ਹੋ ਜੂਗੀ, ਪਰ ਜਦੋਂ ਬਦਲੀ ਹੋਈ ਅਤੇ ਉੱਥੋਂ ਦਾ ਅਧਿਆਪਕ ਦਾ ਸਾਨੂੰ ਫੋਨ ਆਇਆ ਮੈਨੂੰ 7 ਵਜੇ, ਕਹਿਣ ਲੱਗੇ ਵੀ ਵਧਾਈਆਂ ਹੋ ਜੀ ਤੁਹਾਡੀ ਪ੍ਰਾਇਮਰੀ ਸਕੂਲ ਵਿੱਚ 3 ਨੰਬਰ 'ਚ ਬਦਲੀ ਹੋ ਗਈ। ਜਿਵੇਂ ਮੈਨੂੰ ਬਦਲੀ ਦਾ ਸੁਣਿਆ ਅਤੇ ਮਨ 'ਚ ਬੜਾ ਚਾਅ ਹੋਇਆ ਵੀ ਮੇਰੀ ਇੰਨੀ ਨੇੜੇ ਬਦਲੀ ਹੋ ਗਈ, ਅਤੇ ਨਾਲ ਹੀ ਮੇਰੇ ਦੋਸਤਾਂ ਦਾ ਮਿੱਤਰਾਂ ਦਾ ਫੋਨ ਆਉਣੇ ਸ਼ੁਰੂ ਹੋ ਗਏ, ਕਹਿਣ ਲੱਗਿਆ ਵਧਾਈਆਂ ਹੋਣ ਤੈਨੂੰ 5 ਲੱਖ ਵਾਲਾ ਸਟੇਸ਼ਨ ਮਿਲ ਗਿਆ, ਵੀ 5 ਲੱਖ ਦੇ ਕੇ ਤੈਨੂੰ ਸਟੇਸ਼ਨ ਨਹੀਂ ਮਿਲਣਾ ਸੀ। ਫਿਰ ਮੈਨੂੰ ਹੋਰ ਬੜਾ ਲੱਗਿਆ ਵੀ ਕਿੱਥੇ ਤੂੰ 400 ਦਾ ਤੇਲ ਡੇਲੀ ਬਾਲ ਕੇ ਜਾਂਦਾ, ਤੇਰਾ 400 ਡੇਲੀ ਉਹ ਬਚ ਜੂਗਾ, ਅਤੇ ਕਿਤੇ ਤੂੰ ਅੱਧਾ 1.5 ਘੰਟਾ ਵੇਸਟ ਕਰਦਾ ਸਫ਼ਰ ਦਾ, ਉਹ ਵੀ ਤੇਰਾ ਬਚ ਜਾਏਗਾ, ਘਰ ਦੇ ਤੇਰੇ ਸਾਰੇ ਕੰਮ ਹੋ ਜਾਣਗੇ। ਮਨ 'ਚ ਬੜਾ ਚਾਅ ਸੀ, ਵਾਕਈ ਬਹੁਤ ਵਧੀਆ ਹੋ ਗਿਆ ਵੀ ਤੂੰ ਹਰ ਭੂਮਿਕਾ ਨਿਭਾ ਸਕਦਾ ਪਰਿਵਾਰਕ ਤੌਰ 'ਤੇ, ਘਰ ਦੇ ਨਾਲ ਹੀ ਬਿਲਕੁਲ ਜਿਵੇਂ ਤੁਸੀਂ ਸਮਝ ਲਓ 200 ਤੋਂ 150 ਕਿਲੋਮੀਟਰ ਆਪਣੇ ਮੀਟਰ 'ਚ ਹੀ ਨੇੜੇ ਘਰ ਸੀ। ਪਰ ਫਿਰ ਵੀ ਬੜੀ ਖੁਸ਼ੀ, ਰਾਤ ਨੂੰ ਜਦੋਂ ਪੈਣ ਲੱਗਿਆ ਅਤੇ ਨੀਂਦ ਨਹੀਂ ਆਈ, ਸੁਬਾਹ ਉਹ ਜਾਣ ਸੁੱਤੇ ਜਿਵੇਂ ਰਿਹਾ ਅਤੇ ਸਾਡੇ ਦਿਮਾਗ 'ਚ ਇਹੀ ਘੁੰਮਦਾ ਰਿਹਾ ਵੀ ਮੇਰੀ ਬਦਲੀ ਹੋ ਗਈ, ਪਹਿਲਾਂ ਇਹ ਚਾਹ ਸੀ, ਬਾਅਦ 'ਚ ਚਾਹ ਇਹ ਹੈ ਵੀ ਉਹ ਸਕੂਲ ਦਾ ਕੀ ਬਣੂ। ਸਕੂਲ 'ਚ ਮੈਂ ਇੱਥੇ ਆਇਆ, ਆ ਕੇ ਸਾਰੇ ਸਟਾਫ ਮੈਂਬਰ ਨੇ ਮੈਨੂੰ ਵਧਾਈ ਦਿੱਤੀ, ਵਧਾਈ ਤੋਂ ਬਾਅਦ ਮਨ ਖੁਸ਼ ਹੋਇਆ। ਪਰ ਜਦੋਂ ਵਾਪਸੀ ਪੈਰ ਪੁੱਟਣ ਦਾ ਗੱਲ ਕੀਤੀ, ਉਸ ਵੇਲੇ ਲਗਭਗ ਮੈਂ 8:30 ਵਜੇ ਪੁੱਟਣਾ ਸ਼ੁਰੂ ਹੋ ਗਿਆ, ਰੋਣਾ ਸ਼ੁਰੂ ਹੋ ਗਿਆ, ਮੇਰੀ ਅੱਖਾਂ 'ਚੋਂ ਇੰਨੇ ਕੁ ਮਤਲਬ ਹੰਝੂ ਹੋ ਗਏ ਅਤੇ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ, ਅਤੇ ਲਗਭਗ 3.5 ਤੋਂ 4 ਘੰਟੇ ਮੈਂ ਰੋਂਦਾ ਰਿਹਾ। ਬਸ ਇਸ ਪਿੱਛੋਂ ਵੀ ਇਹ ਜਿਹੜਾ ਸਕੂਲ ਹੈ, ਇਹ ਜਿਹਾ ਸਕੂਲ ਮੈਨੂੰ ਨਹੀਂ ਮਿਲਣਾ, ਅਤੇ ਮੈਂ ਇਹਦੀ ਕਟਾਈ ਕਰਨਾ, ਇਹਦੀ ਸਫਾਈ ਰੱਖਾਂ, ਅਤੇ ਇਹਦੇ ਵਿੱਚ ਮੈਨੂੰ ਬੜੀ ਆਤਮ ਸੰਤੁਸ਼ਟੀ ਮਿਲਦੀ ਹੈ ਵੀ ਸਕੂਲ ਨੂੰ ਹਰਾ ਭਰਾ ਰੱਖਣਾ, ਹਰਾ ਭਰਾ ਰੱਖਾਂਗਾ ਅਤੇ ਮੇਰੀ ਉਹ ਸੰਤੁਸ਼ਟੀ ਜਿਹੜੀ ਹੈਗੀ ਹੈ ਉਹ ਇਸ ਸਕੂਲ 'ਚ ਪੂਰੀ ਹੁੰਦੀ ਹੈ। ਫਿਰ ਜਾ ਕੇ ਕਹਿੰਦਾ ਸਾਥੀ, ਕਹਿਣ ਲੱਗੇ ਤੂੰ ਸੋਚ ਲਾ, ਹਜੇ ਮੌਕਾ ਹੈ, ਆਪਾਂ ਤੂੰ ਜੁਆਇਨ ਤੇਰਾ ਫੈਸਲਾ ਹੈ, ਅਤੇ ਤੂੰ ਕੋਈ ਦਬਾਅ ਨਹੀਂ, ਤੂੰ ਜਾਣਾ ਚਾਹੁੰਦਾ ਜਾ ਸਕਦਾ। ਮੈਂ ਚਲੋ ਠੀਕ ਹੈ ਜੀ। ਅਗਲੇ ਦਿਨ ਜੋ ਕੈਂਸਲ ਦੀ ਆਪਸ਼ਨ ਆਈ ਅਤੇ ਮੈਂ ਨਾਲ ਦੇ ਨਾਲ ਹੀ ਉਹ ਕੈਂਸਲ ਦੀ ਆਪਸ਼ਨ ਨੱਪ ਕੇ ਤਿਆਰ ਹੈ ਇਹ ਸਕੂਲ ਆਦੇ ਲਿਖੇ ਜਿਹੜਾ ਮੇਰਾ ਅਨਜਲ ਇੱਥੇ ਲਿਖਿਆ ਹੈ, ਅਤੇ ਮੈਂ ਇਹਨੂੰ ਨਹੀਂ ਛੱਡਣਾ ਚਾਹੁੰਦਾ, ਅਤੇ ਮੈਂ ਇਸ ਸਕੂਲ 'ਚ ਵਾਪਸ ਰਹਿ ਗਿਆ। ਤੁਸੀਂ ਦੱਸ ਰਹੇ ਸੀ ਕਿ ਤੁਹਾਡਾ ਇੱਕ ਬੱਚਾ ਨੂੰ ਆਉਣ ਜਾਣ ਦੇ ਲਈ ਮੁਸ਼ਕਲ ਹੁੰਦੀ ਆ, ਤੁਹਾਨੂੰ ਕੀ ਲੱਗਦਾ ਸੀ ਵੀ ਇੱਥੇ ਜਿਹੜੇ ਬੱਚੇ ਪੜ੍ਹ ਰਹੇ ਆ ਉਹਨਾਂ ਦੀ ਵੀ ਕੋਈ ਮੁਸ਼ਕਲ ਨੂੰ ਸਮਝ ਕੇ ਦੁਬਾਰਾ ਇੱਥੇ ਆਇਓ? ਦੇਖੋ ਜੀ, ਉੱਥੇ ਤਾਂ ਮੇਰਾ ਇੱਕੋ ਬੇਟਾ ਹੈ, ਪਰ ਇੱਥੇ ਜਿਹੜਾ ਮੇਰੇ ਸੋਚ ਸਕੂਲ 'ਚ 125 ਤੋਂ 135 ਬੱਚੇ ਪੜ੍ਹਦੇ ਨੇ, ਸੋਚਿਆ ਇਹ ਉੱਜੜ ਜਾਣਗੇ, ਇੱਥੇ ਤਾਂ ਇਹਨੂੰ ਫਿਰ ਵੀ ਕੋਈ ਦਾਦਾ ਲਿਆਊਗਾ, ਚਾਚਾ ਲਿਆਊਗਾ, ਕਿਸੇ ਨੂੰ ਕਹਾਂਗੇ ਜਾ ਕੇ ਲੈ ਆਏਗਾ, ਛੱਡ ਆਏਗਾ। ਸੁੱਖ ਨਾਲ 10 ਸਾਲ ਦਾ ਹੋ ਗਿਆ, ਉਦੋਂ ਉਡਾਰ ਹੋ ਗਿਆ ਹੈ। ਇਹਦੀ ਸਮੱਸਿਆ ਮੈਨੂੰ ਬੇਟੇ ਦੀ ਸਮੱਸਿਆਵਾਂ ਘੱਟ ਲੱਗੀਆਂ ਅਤੇ ਇੱਥੇ ਦੀ ਮੈਨੂੰ ਜ਼ਿਆਦਾ ਲੱਗੀਆਂ, ਇਸ ਕਰਕੇ ਫਿਰ ਮੈਂ ਇੱਥੇ ਹੀ ਰਹਿਣਾ ਸੰਭਵ ਸੀ, ਜ਼ਿਆਦਾ ਜ਼ਰੂਰੀ ਸੀ। ਤੁਸੀਂ ਦੱਸ ਰਹੇ ਸੀ ਕਿ ਤੁਸੀਂ ਇੱਥੇ ਗਾਰਡਨ ਵੀ ਬੱਚਿਆਂ ਦੇ ਲਈ ਤਿਆਰ ਕੀਤਾ, ਕੀ ਕੁਝ ਬੱਚਿਆਂ ਦੇ ਲਈ ਤੁਸੀਂ ਜਿਹੜਾ ਵੱਖਰੇ ਤੌਰ 'ਤੇ ਆਪਣੇ ਨਿੱਜੀ ਦਿਲਚਸਪੀ ਲੈ ਕੇ ਤਿਆਰ ਕੀਤਾ? ਦੇਖੋ, ਨਿੱਜੀ ਦਿਲਚਸਪੀ ਇਹ ਹੈ, ਜਦੋਂ ਕੋਈ ਆਪਾਂ ਸਕੂਲੋਂ ਆਪਾਂ ਨਹਾ ਧੋ ਕੇ ਆਉਂਦੇ ਹਾਂ, ਚੰਗੇ ਕੱਪੜੇ ਪ੍ਰੈਸ ਕੀਤੇ ਪਾਏ ਆਉਂਦੇ ਹਾਂ, ਅਤੇ ਬਸ ਇਹ ਸ਼ੌਂਕ ਜਿਹੜਾ ਹੁੰਦਾ ਨਾ ਉਹ ਇਹ ਨਹੀਂ ਦੇਖਦਾ ਗਰਮੀ ਹੈ ਸਰਦੀ ਹੈ ਕੀ ਹੈ। ਮੇਰਾ ਡੇਲੀ ਦਾ ਜਦੋਂ ਮੈਂ ਗਾਰਡਨਿੰਗ ਕਰਨੀ ਹੈ, ਇਹਨਾਂ ਦੀ ਤਿਆਰੀ ਕਟਿੰਗ ਵਗੈਰਾ ਕਰਨੀ ਹੈ, ਗਰਮੀਆਂ 'ਚ 8 ਤੋਂ 8:30 ਦਾ ਆਪਣਾ ਪ੍ਰੇਅਰ ਦਾ ਟਾਈਮ ਹੁੰਦਾ, ਸਰਦੀਆਂ 'ਚ 9 ਤੋਂ 9:30 ਦਾ ਟਾਈਮ ਹੁੰਦਾ ਪ੍ਰੇਅਰ ਦਾ, ਜਿਹੜਾ ਬਾਕੀ ਅਧਿਆਪਕ ਸਾਥੀ ਸਾਡੇ ਪ੍ਰੇਅਰ ਕਰਾ ਲੈਂਦੇ ਸੀ, ਅਤੇ ਮੈਂ ਇਹਨਾਂ ਦੀ ਕਟਾਈ ਵਗੈਰਾ ਕਰਨਾ, ਇਹਨਾਂ ਨੂੰ ਪਾਣੀ ਲਗਾਉਣਾ ਜਾਂ ਕਿਧਰੋਂ ਹੋਰ ਕੋਈ ਕਿਆਰੀ ਬਣਾਉਣੀ ਹੈ, ਉਹ ਕੰਮ 'ਚ ਮੇਰੀ ਦਿਲਚਸਪੀ ਹੈਗੀ ਅਤੇ ਉਹ ਲਗਭਗ ਮੈਨੂੰ ਇੱਥੇ ਰਹੇਗੀ। ਤੁਹਾਨੂੰ
ਜਾਂ ਤੁਹਾਡੇ ਸਕੂਲ ਨੂੰ ਕੋਈ ਸਨਮਾਨ ਸਨਮਾਨ ਵੀ ਮਿਲਿਆ ਜੀ? ਹਾਂਜੀ ਹਾਂਜੀ, ਸਕੂਲ ਨੂੰ ਸਾਨੂੰ ਬਹੁਤ ਮੇਰੇ ਕੀਤੇ ਹੋਏ ਕੰਮ ਦਾ ਸਨਮਾਨ ਜਿੱਦਾਂ 2017 'ਚ ਸਵੱਛ ਜਿਹੜਾ ਵਿਦਿਆਲਿਆ ਪੁਰਸਕਾਰ ਸਾਨੂੰ ਸਕੂਲ ਨੂੰ DC ਸਾਹਿਬ ਨੇ ਭੇਟ ਕੀਤਾ। ਇਸ ਤੋਂ ਇਲਾਵਾ 15 ਅਗਸਤ ਨੂੰ ਸਾਨੂੰ ਸਕੂਲ ਨੂੰ ਸਨਮਾਨਿਤ ਕੀਤਾ ਗਿਆ। ਜੋ ਸਕੂਲ ਦੀ ਇਹ ਜੋ ਸਨਮਾਨ ਕਹਿੰਦੇ ਜੋ ਸਨਮਾਨ ਮਿਲ ਜਾਂਦਾ ਨਾ, ਉਸ ਤੋਂ ਬਾਅਦ ਖੁਸ਼ੀ ਦੇ ਨਾਲ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਅਤੇ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਸੋਚਿਆ ਵੀ ਹੋਰ ਸਕੂਲ ਨੂੰ ਬਿਹਤਰ ਬਣਾਓ, ਹੋਰ ਸੋਹਣਾ ਬਣਾਓ। ਅਤੇ ਇਹਦੇ ਵਿੱਚ ਲਗਾਤਾਰ ਮੇਰੀ ਕੋਸ਼ਿਸ਼ਾਂ ਹੈਗੀਆਂ ਨੇ ਅਤੇ ਜਿੱਥੇ ਤੱਕ ਮੈਂ ਚਾਹੁੰਦਾ ਵੀ ਮੇਰਾ ਸਕੂਲ ਹੋਰ ਹਰਾ ਭਰਾ ਹੋਵੇ ਅਤੇ ਹੋਰ ਸੋਹਣਾ ਦੇਖੋ, ਮੇਰੀ ਇਹ ਇੱਛਾ ਹੈ। ਸਕੂਲ ਨਾਲ ਇੰਨਾ ਮੋਹ ਦਾ ਤੁਸੀਂ ਪ੍ਰਗਟਾਵਾ ਕਰਦੇ ਹੋ, ਜਿਹੜਾ ਤੁਹਾਡਾ ਸਟਾਫ ਆ ਉਹਨੂੰ ਇੱਕ ਪਰਿਵਾਰ ਵਾਂਗੂ ਮੰਨਦੇ ਹੋ ਔਰ ਬੱਚਿਆਂ ਨੂੰ ਇੱਕ ਆਪਣੇ ਵਾਂਗੂ ਮੰਨਦੇ ਹੋ, ਤਾਂ ਜਦੋਂ ਹੁਣ 5 ਸਤੰਬਰ ਨੂੰ ਸਾਰੇ ਦੇਸ਼ ਦੇ ਵਿੱਚ ਅਧਿਆਪਕ ਦਿਵਸ ਦੇ ਤੌਰ 'ਤੇ ਮਨਾਇਆ ਜਾਣਾ, ਤਾਂ ਅਸੀਂ ਤੁਹਾਡੇ ਤੋਂ ਕੋਈ ਸੁਨੇਹਾ ਲੈਣਾ ਚਾਹੁੰਦੇ ਹਾਂ। ਇਸ ਮਾਧਿਅਮ ਦੇ ਰਾਹੀਂ ਤੁਸੀਂ ਆਪਣਾ ਸੁਨੇਹਾ ਜ਼ਰੂਰ ਦਿਓ ਅਧਿਆਪਕ ਨੂੰ, ਬੱਚਿਆਂ ਨੂੰ, ਮਾਪਿਆਂ ਨੂੰ, ਸਮਾਜ ਨੂੰ। ਮੇਰਾ ਸਭ ਨੂੰ ਇਹੀ ਸੁਨੇਹਾ ਹੈ, ਸਭ ਤੋਂ ਪਹਿਲਾਂ ਆਪਾਂ ਸ਼ੁਕਰ ਕਰਨਾ ਪਰਮਾਤਮਾ ਦਾ ਕਿ ਸਾਨੂੰ ਇਹ ਪਵਿੱਤਰ ਜਿਹੜਾ ਹੈ, ਸਾਨੂੰ ਪਵਿੱਤਰ ਵਿਵਸਾਏ ਜਿਹੜਾ ਮਿਲਿਆ ਅਧਿਆਪਕ ਦਾ, ਇਹ ਸਾਨੂੰ ਮਿਲਿਆ ਹੈ। ਅਤੇ ਦੂਜਾ ਸ਼ੁਕਰ ਕਰਨਾ ਵੀ ਸਾਡੇ ਦਿਲ ਵਿੱਚ ਹਜੇ ਇੱਕ ਮਨੁੱਖਤਾ ਜੀਂਦੀ ਹੈ। ਜੇਕਰ ਆਪਾਂ ਸਾਰੇ ਹੀ ਆਪਣੇ ਘਰ ਦੇ ਨੇੜੇ ਜਾਂਦੇ ਰਹਾਂਗੇ ਅਤੇ ਇਸ ਪੰਜਾਬ ਵਿੱਚ ਜਿਹੜੇ ਇੰਨੇ ਸਕੂਲ ਨੇ ਕਿਤੇ ਕਿਤੇ ਪਹੁੰਚ ਨਹੀਂ ਹੁੰਦੀ ਬੱਚਿਆਂ ਤੱਕ। ਕੋਈ ਅਕਸਰ ਪਹਿਲਾਂ ਇਹ ਦੇਖਿਆ ਜਾਂਦਾ ਸਕੂਲ 'ਚ ਉਹੀ ਸਰਕਾਰੀ ਸਕੂਲਾਂ 'ਚ ਪੜ੍ਹਾਉਂਦਾ ਸੀ ਕਿ ਜਿਨ੍ਹਾਂ ਦੀ ਪਹੁੰਚ ਤੋਂ ਬਾਹਰ ਹੁੰਦੇ ਸੀ, ਅਤੇ ਉਹ ਮਾਂ ਬਾਪ ਖੁਦ ਗਰੀਬ ਨੇ। ਉਹਨਾਂ ਦਾ ਕੰਮ ਹੈਗਾ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਨਾ ਅਤੇ ਬੱਚਿਆਂ ਦੀ ਖਾਣ ਵਾਸਤੇ ਰੋਟੀ ਦਾ ਪ੍ਰਬੰਧ ਕਰਨਾ। ਉਹਨਾਂ ਕੋਲ ਇੰਨਾ ਟਾਈਮ ਨਹੀਂ ਜਾ ਕੇ ਬੱਚਿਆਂ ਦਾ ਬੈਗ ਖੋਲ੍ਹ ਕੇ ਚੈੱਕ ਕਰ ਲੈਣ, ਘਰ ਦਾ ਕੰਮ ਦਿੱਤਾ ਕਿ ਨਹੀਂ ਦਿੱਤਾ। ਫਿਰ ਵੀ ਮੈਂ ਸ਼ੁਕਰ ਕਰਨਾ ਪਰਮਾਤਮਾ ਦਾ, ਇਸ ਪਰਮਾਤਮਾ ਵਜੋਂ ਸਾਨੂੰ ਇਹ ਅਧਿਆਪਕ ਜਿਹੜਾ ਵਰਗ ਵਾਸਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਅਤੇ ਮੈਂ ਕਹਿਣਾ ਚਾਹੁੰਦਾ ਮੈਂ ਸਭੀ ਸਾਰੇ ਅਧਿਆਪਕ ਭੈਣਾਂ ਅਤੇ ਭਰਾਵਾਂ ਨੂੰ ਕਿ ਉਹ ਆਪਣੇ ਇਸ ਕਿੱਤੇ ਨੂੰ ਤਨਦੇਹੀ ਨਾਲ ਕਰੋ, ਅਤੇ ਜੇ ਤੁਸੀਂ ਇਹਨਾਂ ਗਰੀਬਾਂ ਬੱਚਿਆਂ ਨੂੰ ਪੜ੍ਹਾ ਲਿਆ ਨਾ, ਤੁਹਾਡਾ ਬੇਟਾ ਬੇਟੀ ਆਪਣੇ ਆਪ ਪੜ੍ਹ ਜਾਏਗਾ। ਤੁਹਾਨੂੰ ਉਹਦੇ ਵਾਸਤੇ ਫਿਕਰ ਕਰਨ ਦੀ ਕੋਈ ਲੋੜ ਨਹੀਂ, ਉਹ ਪਰਮਾਤਮਾ ਸਭ ਦੀ ਫਿਕਰ ਕਰਦਾ। ਬਸ ਇਹੀ ਮੈਂ ਧੰਨਵਾਦ ਕਰਦਾ। ਇਹ ਸਨ ਅਧਿਆਪਕ ਮਹਿੰਦਰ ਕੁਮਾਰ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਔਰ ਜਿਨ੍ਹਾਂ ਨੇ ਆਪਣੀ ਜੋ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਔਰ ਦੱਸਿਆ ਕਿ ਉਹਨਾਂ ਦਾ ਇਸ ਸਕੂਲ ਦੇ ਨਾਲ, ਇਸ ਮਿੱਟੀ ਨਾਲ, ਇਸ ਬੱਚਿਆਂ ਨਾਲ ਹਰ ਇੱਕ ਚੀਜ਼ ਨਾਲ ਮੋਹ ਆ। ਉਸ ਮੋਹ ਦੇ ਕਰਕੇ ਉਹ ਜਿਹੜਾ ਆਪਣਾ ਇੱਕ ਬਿਲਕੁਲ ਉਹਨਾਂ ਦਾ ਜਿਹੜਾ ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਜਿੱਥੋਂ ਮਿਲ ਸਕਦੀਆਂ ਸੀ ਉਸ ਸਟੇਸ਼ਨ ਨੂੰ ਛੱਡ ਕੇ ਲੇਕਿਨ ਇਸ ਸਕੂਲ ਨੂੰ ਆਏ ਔਰ ਇਹਨਾਂ ਨੇ ਦੱਸਿਆ ਕਿ ਕਿੱਦਾਂ ਇਹ ਸਕੂਲ ਪਹਿਲਾਂ ਇੱਕ ਜਰਜਰ ਹਾਲਤ 'ਚ ਸੀ ਜਿੱਥੇ ਅੱਜ ਉਹਨਾਂ ਨੇ ਵਿਸ਼ਾਲ ਬੇਸ਼ੱਕ ਸਰਕਾਰ ਨੇ ਬਣਾਈਆਂ ਪਰ ਉਹਨਾਂ ਨੇ ਸੰਭਾਲਿਆ। ਉਹ ਸੰਭਾਲਣ ਦੇ ਨਾਲ ਨਾਲ ਉਹਨਾਂ ਵੱਲੋਂ ਬੱਚਿਆਂ ਦੀ ਸਹੂਲਤਾਂ ਲਈ ਇਹ ਵਾਲ ਪੇਂਟਿੰਗ ਕਰਵਾਈ ਜਾ ਰਹੀ ਹੈ, ਚਾਰਟ ਬਣਵਾਏ ਨੇ, ਇਸੇ ਤਰ੍ਹਾਂ ਜਿਹੜੀ ਗਾਰਡਿੰਗ ਕੀਤੀ ਗਈ ਆ, ਬਹੁਤ ਸਾਰੀਆਂ ਹੋਰ ਸਹੂਲਤਾਂ ਬੱਚਿਆਂ ਨੂੰ ਲੈ ਕੇ ਦਿੱਤੀਆਂ ਨੇ। ਅਤੇ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ 5 ਸਤੰਬਰ ਦਾ ਜਿਹੜਾ ਅਧਿਆਪਕ ਦਿਵਸ ਆ, ਇਸ ਦਿਵਸ ਦੇ ਤੌਰ 'ਤੇ ਅਜਿਹੇ ਟੀਚਰਾਂ ਨੂੰ ਸਾਡੇ ਵੱਲੋਂ ਬਹੁਤ ਸਾਰੀ ਸਲਾਮ ਭੇਟ ਕੀਤੀ ਜਾਂਦੀ ਹੈ, ਸਲਾਮ ਦਿੱਤੀ ਜਾਂਦੀ ਹੈ, ਉਹਨਾਂ ਦੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ। ਮੰਡੀ ਅਰਨੀਵਾਲਾ ਤੋਂ ਅਜੀਤ ਵੈਬ ਟੀਵੀ ਲਈ ਨਿਸ਼ਾਨ ਸਿੰਘ ਸੰਧੂ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਅਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਅਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਅਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।